कितनी बारी में इस बंदे ने आके मोटर थोड़ी चलाई कर टोया बरीज जानदा अगो गली तो कढ़ नहीं देंदे ने फात मुसीबत तू कहंदा छुट्टा वना है लड़ाई बन दी लड़ाई बनती है।
तू कली बाहर निकली क्या मैं ही तो सद लवें बड़ा चंगा हो गया जेड़ा जफरा मान गया है पूरी बिरादरी इन्हें पिछे टुरती है खानदान बड़ा वड्डा है जे इन्हें सारे अपन वोट च दिते ना तो बाहरों वोट लैण की जरूरत ही कोई नहीं आपां ऑटोमैटिक जित जाना ओए कमला ना बन जगया तैनू हाली इन्हां सियासतां दा नहीं पता नाले जफरा वट्टू जड़ा ना वो हमेशा तो साढ़े नाल चलदा उन्हें मनना किवें नहीं सी पर वोट जड़ा ना एक एक वोट जरूरी हुंदा ओहदे वास्ते मिंटां तरले गलबात जाके करनी पैंदी है ते नाले ओ मुछला ਉਹ ਤੈਨੂੰ ਮੈਂ ਕਿੰਨੀ ਵਾਰੀ ਉੱਥੇ ਇਸ਼ਾਰਾ ਕੀਤਾ ਵੀ ਇਹ ਪਿਸਤੌਲ ਨੂੰ ਜੇਬ 'ਚ ਪਾ ਤੇ ਤੂੰ ਮੇਰੀ ਗੱਲ ਨੂੰ ਗੌਰ ਨਹੀਂ ਕੀਤਾ ਓਏ ਇਹਨੂੰ ਜੇਬ 'ਚ ਪਾ ਕੇ ਰੱਖਿਆ ਕਰ ਅਗਲੇ ਸਮਝਦੇ ਨੇ ਪਤਾ ਨਹੀਂ ਸਾਡੇ ਤੇ ਰੋਹ ਪਾਉਣ ਵਾਸਤੇ ਆ ਗਏ ਚੌਧਰੀ ਸਾਹਿਬ ਤੁਹਾਡੀ ਹਿਫਾਜ਼ਤ ਵਾਸਤੇ ਮੈਂ ਉਹਨਾਂ ਨਾਲ ਉਹ ਤੁਹਾਡਾ ਦਬਦਬਾ ਲੋਕਾਂ ਤੇ ਉਹ ਲੋਕ ਡਰਨਗੇ ਤੇ ਤੈਨੂੰ ਵੋਟ ਦੇਣਗੇ ਨਾ ਆ ਚਿੰਗਿਆ ਇਲੈਕਸ਼ਨ ਤੋਂ ਪਹਿਲਾਂ ਆਪਾਂ ਲੋਕਾਂ ਤੇ ਇਸ ਤਰ੍ਹਾਂ ਦਾ ਰੋਹਬ ਨਹੀਂ ਪਾਉਣਾ ਉਹ ਇੱਕ ਵਾਰੀ ਵੋਟ ਲੈ ਲਈਏ ਜਿੱਤ ਜਾਈਏ ਫੇਰ ਆਪਾਂ ਇਹਨਾਂ ਨੂੰ ਡਰਾਣਾ ਧਮਕਾਣਾ ਹੀ ਹੈ ਹਾਂ ਆਪਾਂ ਸਹੀ ਆਦਾ ਪਿਆ ਇੱਕ ਵਾਰੀ ਇਲੈਕਸ਼ਨ ਦਾ ਟਾਈਮ ਲੱਗਣ ਤੇ ਉਸ ਤੋਂ ਬਾਅਦ ਭਾਵੇਂ ਚਾਰ ਚਾਰ ਚਾਈ ਫਿਰੀ ਠੀਕ ਹੈ ਛੋਟੇ ਚੌਧਰੀ ਸਾਹਿਬ ਜਿਵੇਂ ਤੁਹਾਡਾ ਹੁਕਮ ਮੈਂ ਮੰਨ ਲੈਣਾ ਹੁਣ ਆਪਾਂ ਪਿਸਰ ਸੈਟ ਤੇ ਕਰ ਲੈਂਦੇ ਪਰ ਚਿੰਮਿਆ ਇਹ ਕੀਤੀ ਨੂੰ ਸਮਝਦਾਰਾਂ ਵਾਲੀ ਗੱਲ ਉਹ ਜਿਹੜਾ ਬੰਦਾ ਗੁੜ ਦੇ ਕੇ ਮਰਦਾ ਉਹਨੂੰ ਜ਼ਹਿਰ ਦੇ ਕੇ ਮਾਰਨ ਦੀ ਕੀ ਲੋੜ ਹੈ ਤੇ ਨਾਲੇ ਜੱਗਿਆ ਗੱਲ ਸੁਣ ਲੈ ਮੇਰੀ ਹਾਂਜੀ ਆ ਜਿਹੜੀ ਇਹਨਾਂ ਨੇ ਕੀਤੀ ਹੈ ਨਾ ਸ਼ਨਾਖਤੀ ਕਾਰਾਂ ਦੀ ਗੱਲ ਹਾਂ ਆ ਜਿਹੜੇ ਐਕਸਪਾਇਰ ਹੋਏ ਨੇ ਹਾਂਜੀ ਜਾਂ ਜਿਨ੍ਹਾਂ ਦੇ ਨਵੇਂ ਬਣਾਉਣੇ ਨੇ ਉਹਨਾਂ ਨੂੰ ਨਾਲ ਲਿਜਾ ਕੇ ਸ਼ਨਾਖਤੀ ਕਾਰਡ ਦਫ਼ਤਰ ਉਹਨਾਂ ਸਾਰਿਆਂ ਦੇ ਸ਼ਨਾਖਤੀ ਕਾਰਡ ਬਣਵਾ ਕੇ ਦੇਣੇ ਨੇ ਓਏ ਇਸ ਗੱਲ ਦੀ ਅੱਬਾ ਤੂੰ ਟੈਨਸ਼ਨ ਨਾ ਲੈ ਮੈਂ ਸਾਰਿਆਂ ਨੂੰ ਲੈ ਵੀ ਜਾਸਾਂ ਉੱਥੇ ਦਿਨੇ ਖਾਣਾ ਵੀ ਖਵਾਸਾਂ ਤੇ ਨਾਲ ਦੇ ਆਈਡੀ ਕਾਰਡ ਵੀ ਬਣਵਾਸਾਂ ਇਹ ਤੂੰ ਹੁਣ ਮੇਰੇ ਤੇ ਛੱਡ ਦੇ ਹੈ ਚਵਲ ਨਾ ਹੋਵੇ ਤੇ ਉਹ ਤੈਨੂੰ ਖਾਣੇ ਖਵਾਉਣ ਦੀ ਕੀ ਲੋੜ ਹੈ ਚੁੱਪ ਕਰਕੇ ਉਹਨਾਂ ਨੂੰ ਲਿਜਾ ਕੇ ਸਿੱਧਾ ਸ਼ਨਾਖਤੀ ਕਾਰਡ ਬਣਵਾ ਉਹਨਾਂ ਦੇ ਚਲੋ ਠੀਕ ਹੈ ਅੱਬਾ ਨਹੀਂ ਖਵਾਉਂਦਾ ਓਏ ਜੀ ਅਸੀਂ ਇਹਨੇ ਹਰ ਇੱਕ ਬੰਦੇ ਨੂੰ ਖਾਣੇ ਖਵਾਉਣ ਲੱਗ ਪਏ ਅਸੀਂ ਤੇ ਫਿਰ ਜਿੱਤ ਲਏ ਇਲੈਕਸ਼ਨ ਉਹ ਕਮਲੇ ਹੋਰ ਥੋੜੇ ਖਰਚੇ ਹੁੰਦੇ ਨੇ ਉਹ ਛੋਟੇ ਚੌਧਰੀ ਸਾਹਿਬ ਉਹ ਤੁਸੀਂ ਮੈਨੂੰ ਰਾਜ ਕੇ ਕਦੀ ਖਾਣਾ ਤਾਂ ਨਹੀਂ ਖਵਾਇਆ ਉਹ ਜੇ ਜ਼ਿਆਦਾ ਤੁਹਾਡੇ ਕੋਲ ਪੈਸੇ ਹੁੰਦੇ ਤਾਂ ਮੈਨੂੰ ਖਾਣਾ ਖਵਾਤਾ ਕਰੋ ਚਲ ਬਕਵਾਸ ਬੰਦ ਰੱਖ ਅੱਛਾ ਉਹ ਤੈਨੂੰ ਪਤਾ ਨਹੀਂ ਬਈ ਤੂੰ ਕਿਹਦੇ ਨਾਲ ਗੱਲ ਕਰਨਾ ਪਿਆ ਆਰਾਮ ਨਾਲ ਗੱਲ ਕਰਿਆ ਕਰ ਸਾਡੇ ਨਾਲ ਤੇ ਗੱਲ ਸੁਣ ਲੈ ਮੇਰੀ ਅਸੀਂ ਹੁਣ ਜਾਣਾ ਲੋਕਾਂ ਦੇ ਘਰਾਂ ਦੇ ਵਿੱਚ ਵੋਟ ਮੰਗਣ ਵਾਸਤੇ ਤੇ ਉੱਥੇ ਆਪਣੀ ਕੋਈ ਚਵਲ ਨਹੀਂ ਮਾਰਨੀ ਜ਼ੁਬਾਨ ਨੂੰ ਬੰਦ ਰੱਖਣਾ ਠੀਕ ਹੈ ਚੌਧਰੀ ਸਾਹਿਬ ਹਾਂ ਤੇ ਤੂੰ ਵੀ ਬਈ ਮੇਰੀ ਗੱਲ ਸੁਣਨੀ ਹੈ ਠੀਕ ਹੈ ਉੱਥੋਂ ਦੀ ਕੋਈ ਗੱਲ ਨਹੀਂ ਕਰਨੀ ਠੀਕ ਹੈ ਬਾਜੀ ਚਲਾ ਚਲੋ ਜੀ ਇੱਥੋਂ तेनू भी टकोर करनी है आप नू भी मारिया भी पता करे ठीक है पता कर लिया मैनू ता जल्ला नाला कोई जमया ही नहीं है कोड़ियां वाच्छा है मैं होए नौवे के तेरियां वाच्छा पाड़ छड़ा नीवा नीवा होके निकल जा साडे घरों दल्ले दल्ले बल्ले बल्ले ना मारसा तू मेरे मामे दा पोतर है मैं चला ते घर दे मारसा ते विच गंद काट छड़सा नहीं तैनू असि क्यों नहीं मार सकदा तू अंडरटेकर दा पोतर है आ जेड़ी बदमाश नहीं कभी कहंदे ने ये अंदर ही कावा ओ पता तो ठाडा लग्या जे और सुनानी मेरे दो ने अस्पताल गए थे हमदे मोर ठाडी मर्दानगी जी मैंने पता लग गया बेटा के जई आ तू कदी कोल होवे आ ना ते आदी अखी नाल वेख्या भी उना नु छुट्टियां कितनियां ने मैंने पता लगदा है ओना थानो ते बांधनी आंग ने चाया बांधनी आंग ना खला ना तू तो ते हां ही कोने ते वेख तू के ले लिया मैंने दस पाए गई है दस पहले कल जाई थू चबल जाई नोवे ते साडे घर आके साडी बदकोई कीती जाना बांधनी आ चबल जे नावे धक्के मार दे कदिया सलाम अलैकुम
वालेकुम सलाम चौड़ी साहब। ओ की हाल है भी मुंडिया तेरा ठीक है? ठीक ठाक अल्लाह दे शुक्र है। ओए किदा मुंडिया बड़ा तू? ना लश्कर शेख दा। अच्छा अच्छा लश्कर शेख दा मुंडा है। ओ चीमिया आ लश्कर शेख जड़ा ना कमाल आदमी भाई। वाह। अगले दिन मैनू मिलया इन्नी उन्हें मेरी दीद कीती है मैं कहना मेरी तबीयत राजी हो गई है मैनू उन्हें चाह तो बगैर उठन ही नहीं दिता। वाह जी वाह वाह चौधरी साहब। केड़े लश्कर शेख नु मिलयो तुसी चौधरी साहब? ओ तेरे प्यो लश्कर शेख नु ओ बड़ा प्यार प्रेम है साडा आपस जदों आंदा साडी बड़ी चंगी निभ रही है। ओए ओन मरे नु 6 साल हो गए कण की नु टक्कर गया भाई गल्ला कर जाते हैं चौड़ी साहब। हाँ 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 ओ मेनू याद आया बिल्कुल। ओ तेरा प्यो फौत होया मैं उस वेले दुबई सा तो मैं दुबई चो डायरेक्ट तुहाडे घर आया तो तुहाडे घर फातिहा भी पढ़ के गया। ओ तुहाडा घर ओ खोखरा दे ओ इरफान खोखर दे घर दे नाल नहीं? ओ नहीं ओ चौधरी साहब ओ इदली नुक्कर दी चाक दी दरांदन ओ इदली चले इत्ते आए। ओए अब्बा मेरा भूल जांदा है उम्र दा भी तकाजा है ना। हाँ हाँ जगिया ठीक है मैनू याद पाउंदा मैं इन्हें घर आया सा ओ तेरे प्यो दा मियां अल्लाह दा हुक्म मैं कह के गया ते हुण मैं फेर तुहाडे घर चक्कर लावांगा। ठीक है चौड़ी साहब। हाँ मैं छेती लावांगा चक्कर। ओ निक्या तेरा शनाख्ती कार्ड हैगा? मेरा तो कोई नहीं बने होया मेरे 5-6 भरा हैं उन्हां दे कार्ड बने होन। 5-6 भरा ने जिन्ने को ने जम लैन ना उंदा मरना ही बनदा है। ओए दकलास एक मिनट चुप। ओए तैनू मैं उत्थे समझा के लैके सा अपनी जुबान बंद रखी तू ना बिच बोली। ठीक है चौधरी साहब कोई गल नहीं बेटा अगर तेरा शनाख्ती कार्ड नहीं बनया तेरे भरावां दे बने ने ते जग्गे नू मैं कहना इहनू नाल लै जी मेरी दरा दूर आवनी एवे नहीं आवनी ते हुण अज आपां पकावीए की आलू गोभी पका लो। चलो आंटी साहब आए खले। अस्सलामुअलैकुम। वालेकुम सलाम। और की हाल है भूतना जी? अल्लाह दा करम ठीक है। और बिलो ठीक? और ठीक है बेटा जी जी ठीक। खैर खरीयत है ना? हाँ जी हाँ जी ठीक ठाक। किवें कुंगड़िया खलोता है? बस मोढ़े नूं थोड़ी तकलीफ है। मोढ़े नूं तकलीफ है? हाँ जी। ओए डॉक्टर नूं फोन करो छेती जगिया। ओ मैं करके हुणे मंगवा लैणा है। मंगवा? ओ नहीं नहीं डॉक्टर दी कोई लोड़ ही नहीं। ओ मेरे सवाणी दुध दे विच हल्दी स्टेंदी पई है मैं बेहतर हो जासा। अच्छा अच्छा बह फिर मेरे कोल बह जा यार कोई गल नहीं। अच्छा। बह जा ओए भूतना असी तेरे घर आए हां भाई जगिया एदा अब्बा बड़े ओदे नाल अपने तलकात सन ओ बड़ा निका बंदा सी अपने नाल बड़ा ओदा वसेबी तलक सी ओ साडे साह नाल साह लैंदा सी। ओए अब्बा ओ तेरे चर्चे ने उस पूरे इलाके च ओ लोग तैनू झुक झुक ते सलाम करदे रहंदे कोई शक है? ओए ते तेरी गल ठीक है जगिया पर आपा सलामा कराउण वास्ते नहीं आए ओ भूतने दे प्यो दे नाल अपने बड़े ढेर तलकात सन ओ बड़ा चंगा ते निका बंदा सी। चौधरी साहब ओ निका ओ छप्पर हैगा है? ਆ ਤੂੰ ਆਦੀ ਬਕਵਾਸ ਬੰਦ ਰੱਖਾ ਗੱਲ ਮੈਂ ਨਾ ਵੋਟਾਂ ਦਾ ਟਾਈਮ ਹੈ ਕਿਹੜੇ ਟਾਈਮ ਤੇ ਬੋਲਦਾ ਪਿਆ ਚਿਮਿਆ ਚਿਮਿਆ ਆਦਰ ਆਦਰ ਚੌਧਰੀ ਸਾਹਿਬ ਤੁਹਾਡੀ ਤਕਰੀਰ ਖਤਮ ਹੋ ਗਈ ਹੁਣ ਇਹ ਦੱਸੋ ਆਏ ਕਿਵੇਂ ਆ? ਓ ਭੂਤਨਾ ਤੈਨੂੰ ਪਤਾ ਹੈ ਵੀ ਅਸੀਂ ਸਿਆਸਤਦਾਨ ਆ ਇਲੈਕਸ਼ਨਾਂ ਦਾ ਦੌਰ ਹੈ ਇਲੈਕਸ਼ਨ ਦੇ ਵਿੱਚ ਆਪਾਂ ਖੜੇ ਹੋ ਗਏ ਆ ਆਇਆ ਮੈਂ ਤੇਰੇ ਕੋਲ ਵੋਟਾਂ ਵਾਸਤੇ ਆ ਤੇ ਵੋਟ ਤੁਸੀਂ ਮੈਨੂੰ ਦੇਣਾ। ਵੋਟਾਂ ਤੂੰ ਤਾਂ ਅਸੀਂ ਨਹੀਂ ਸੇ ਬਜਦੇ ਲੇਕਿਨ ਚੌਧਰੀ ਸਾਹਿਬ ਹੇਕ ਤੇਰੇ ਤੇ ਗੀਲਾ ਹੈ ਤੂੰ ਅਗਲੇ ਦੇ ਡੇਰੇ ਚ ਕੀ ਆਂਦਾ ਰਿਹਾ ਵੇ ਭੂਤਨੇ ਹੋਰੀ ਕੰਮੀ ਹਨ। ਆ ਮੇਰਾ ਕਮਲਾ ਪੁੱਤਰ ਓਏ ਭੂਤਨਾ ਓਏ ਕੰਮੀ ਕਹਿਣਾ ਕੋਈ ਬੁਰੀ ਗੱਲ ਨਹੀਂ ਹੈ ਕਮਲਿਆ ਉਹ ਕੰਮੀ ਉਹਨੂੰ ਕਹਿੰਦੇ ਨੇ ਜਿਹੜਾ ਕੰਮ ਕਰਦਾ ਹੁੰਦਾ। ਉਹ ਤਾਂ ਮੈਨੂੰ ਵੀ ਪਤਾ ਹੈ ਕੰਮ ਕਰਨ ਵਾਲੇ ਨੂੰ ਕੰਮੀ ਆਂਦੇ ਨੇ ਲੇਕਿਨ ਜਿਸ ਟਾਈਮ ਤੁਸੀਂ ਗੱਲ ਕੀਤੀ ਨਾ ਕੰਮੀਆਂ ਵਾਲੇ ਉਹਲੇ ਤੁਹਾਡਾ ਰਵੱਈਆ ਨਾ ਠੀਕ ਜਿੰਨੇ ਦੇ ਸਾਹਮਣੇ ਤੋਂ ਗੱਲ ਕੀਤੀ ਉਹਨਾਂ ਆ ਕੇ ਮੈਨੂੰ ਦੱਸ ਦਿੱਤਾ। ਓ ਭੂਤਨਾ ਇਹ ਕਿਹੜੀ ਐਡੀ ਵੱਡੀ ਗੱਲ ਹੈ ਤੂੰ ਦਿਲ ਤੇ ਲੈ ਗਿਆ? ਓ ਜਗ੍ਹਾ ਚੁੱਪ ਕਰ ਤੂੰ ਮੈਂ ਸਮਝਾ ਲੈਣਾ। ਓ ਭੂਤਨਾ ਮੇਰਾ ਪੁੱਤਰ ਸਾਡਾ ਵਸੇਬ ਹੈ ਇੱਕ ਮੁੱਦਤ ਤੋਂ ਤੁਹਾਡਾ ਖਾਨਦਾਨ ਤੇ ਸਾਡਾ ਖਾਨਦਾਨ ਇਕੱਠਾ ਰਹਿ ਰਿਹਾ ਉਹ ਭਾਵੇਂ ਅਸੀਂ ਸਿਆਸਤਦਾਨ ਤੇ ਚੌਧਰੀ ਹਾਂ ਪਰ ਤੁਹਾਡੇ ਤੇ ਆਪਣੇ 'ਚ ਅਸੀਂ ਕਦੀ ਫਰਕ ਨਹੀਂ ਸਮਝਿਆ ਇਹ ਹੁਣ ਤੂੰ ਮੇਰੇ ਕੋਲ ਬੈਠਾ ਹੈ ਔਰ ਮੈਂ ਤੇਰੇ 'ਚ ਕੋਈ ਫਰਕ ਸਮਝਿਆ? ਚਲੋ ਇਹਨਾਂ ਗੱਲਾਂ ਨੂੰ ਤੂੰ ਛੱਡ ਚੌਧਰੀ ਸਾਹਿਬ ਮੁਸਕਾਨ ਖੁਸਰੇ ਨੂੰ ਜਾਣਨਾ ਹੈ ਨਾ? ਆ ਜਾਣ ਨਾ ਉਹਨਾਂ ਨਾਲ ਲੋਈ ਆ ਮੇਰੀ ਮੂੰਹ ਮਾਰੀ ਕਮੇਟੀ ਤੋਂ। ਅੱਛਾ ਉਹ ਵਦਾ ਮੇਰੇ ਨਾਲ ਰੁੱਸਿਆ ਉਹ ਇੱਥੇ ਤੋੜ ਆ ਕੇ ਘਰ ਮੇਰੇ ਨਾਲ ਮਾਫੀ ਮੰਗੇ ਮੈਨੂੰ ਆ ਕੇ ਸੌਰੀ ਬੋਤਣਾ ਤੇ ਮੋੜ ਬੋਟ ਤੇਰਾ ਜੋ ਸੌਰੀ ਮੈਨੂੰ ਆ ਕੇ ਨਾ ਕਰੇ ਮੋੜ ਬੋਟ ਛੋਟ ਕੋਈ ਨਹੀਂ। ਉਹ ਭੂਤਣਾ ਓਏ ਇਹ ਕੰਮ ਆਖੀ ਮੈਨੂੰ ਇਹ ਕੋ ਕੰਮਾਂ ਚੋ ਕੰਮ ਹੈ ਉਹ ਮੈਨੂੰ ਤੂੰ ਕੋ ਵੱਡਾ ਵੀ ਕੰਮ ਆਖਿਆ ਤੇ ਮੈਂ ਕਰਾਂ ਮੈਂ ਹੁਣੇ ਜਾਣਾ ਤੇ ਮੁਸਕਾਨੀ ਨੂੰ ਤੇਰੇ ਕੋਲ ਲੈ ਆਉਣਾ। ਹਾਂ ਤੇ ਠੀਕ ਹੈ ਚੌਧਰੀ ਸਾਹਿਬ ਇਵੇਂ ਲਗਾ ਜਾ ਮੁਸਕਾਨੀ ਲੈ ਉਹਨੂੰ ਇੱਥੇ ਲੈ ਆ ਤੇ ਵੋਟ ਤੇਰੇ ਪੱਕੇ ਨੇ ਤੇ ਕੋਈ ਗੱਲ ਨਹੀਂ ਬਿੱਲੋ ਅਸੀਂ ਹੁਣੇ ਜਾਣੇ ਆ। ਚਲੋ ਮੁੜਿਓ ਆਓ ਚਲੀਏ। ਚਲੋ ਜੀ ਬਿੱਲੋਵਾ ਜਲਦੀ ਜਲਦੀ ਤੂੰ ਦੁੱਧ ਗਰਮ ਕਰਕੇ ਮੈਨੂੰ ਦੇ ਮੋੜ ਵੇਖ ਕਿ ਮੈਂ ਐਮਪੀ ਸਾਹਿਬ ਨਾਲ ਵਜਦਾ ਕਿਵੇਂ ਕਰ ਮੁਸਕਾਨ ਇੱਥੇ ਆ ਲਵੇ। ਠੀਕ ਹੈ ਜਲਦੀ ਜਾ ਤੈਨੂੰ ਪੱਕੀ ਤਸੱਲੀ ਹੈ ਉਹਨਾਂ ਐਮਪੀਆਂ ਨੂੰ ਫੋਨ ਕਰਕੇ ਪਰਚੇ ਵਾਸਤੇ ਸਦਾਇਆ
ਉਹ ਮੈਂ ਕੋਈ ਅੰਨਾ ਹਾਂ ਮੈਂ ਉਹਨੂੰ ਅੱਖੀ ਨਾਲ ਦੇਖਿਆ ਐਮਪੀਏ ਨੂੰ ਨਾਲ ਹੁੰਦਾ ਬਾਡੀਗਾਰਡ ਵੀ ਆ ਨਾਲ ਐਮਪੀਏ ਦਾ ਪੋਸਟਰ ਵੀ ਆ ਚਲੋ ਕੋਈ ਗੱਲ ਨਹੀਂ ਜੇ ਉਹਨਾਂ ਫੋਨ ਕਰਕੇ ਐਮਪੀਏ ਨੂੰ ਸਦਾ ਲਿਆ ਨਾ ਤਾਂ ਮੇਰਾ ਵੀ ਮਾਸ ਪਾਟਾ ਪਿਆ ਬਾਂ ਦਾ ਮੈਂ ਲੱਗਾ ਜਾ ਸਾ ਦੂਏ ਐਮਪੀਏ ਕੋਲ ਜਿਹੜਾ ਇਹਨਾਂ ਦਾ ਮੁਖਾਲਿਫ ਪਾਰਟੀ ਦਾ ਉਹਨੂੰ ਮੈਂ ਇੱਥੇ ਹਿੱਤ ਮਤੇ ਦੋ ਚੱਕਾਂ ਦੇ ਵੋਟ ਲਾ ਦੇਸਾ ਮੇਰੇ ਨਾਲ ਰਲ ਤੇ ਨਾ ਆ ਫੂਤਣੇ ਉਹਨਾਂ ਤੋਂ ਪਰਚਾ ਕਰਵਾ ਹਾਂ ਵੀ ਮੇਰਾ ਪੋਤਰ ਇੱਕ ਵਾਰੀ ਇਹਨਾਂ ਨੂੰ ਪਰਚਾ ਕਰਾਵਣ ਦੇ ਮੁੜ ਜਿਹੜੀ ਅਸਾਂ ਇਹਨਾਂ ਨਾਲ ਕੀਤੀ ਸਾਰੀ ਜ਼ਿੰਦਗੀ ਹੱਥ ਲਾ ਕੇ ਰੋਸਨ ਠੀਕ ਹੈ ਇਹਨਾਂ ਨਾਲ ਕਰੋ ਮੈਂ ਦਾਬ ਜਾਨਾ ਵੀ ਇਹਨਾਂ ਨੇ ਇਹਦੇ ਹੋਵੇ ਇਹਨਾਂ ਨਾਲ ਕਰਨੀ ਚਾਹੀਦੀ ਹੈ ਕਰਸਾ ਕਰਸਾ ਤੂੰ ਟੈਨਸ਼ਨ ਨਾ ਲਾਓ ਇਹ ਇੱਥੇ ਸਿਰਫ ਗਰੇ ਬਾਇਕ ਹੈ ਨਾ ਪਾਰਟੀਆਂ ਤਾਂ ਲਿਤਰਾ ਨਾਲ ਲੜਨ ਜੋਗੇ ਹਨ ਅਜੀ ਮੈਂ ਮਸੇਰਾ ਨੂੰ ਫੋਨ ਕਰਾਂ ਚਾ ਨਾ ਤੋ ਕਲਾਸ਼ਨ ਕੋਪਾ ਲੈ ਕੇ ਆ ਜਾਵੇਂ ਜੇ ਬਾਹਰ ਜਾਵੇਂ ਤਾਂ ਕੁਟੀ ਕੇ ਘਰੇ ਆਂਦੇ ਨੇ ਇੱਥੇ ਨਾ ਦੀ ਇਹੀ ਆਂਦੀ ਪਾਰਟੀ ਬੰਦੇ ਨੂੰ ਬੰਦਾ ਨਹੀਂ ਸਮਝਦੇ ਪਹਿਲ ਮੇਰਾ ਪੁੱਤਰ ਹੋਣਾ ਨਾ ਕੀਤੀ ਹੈ ਤੇ ਜਦੋਂ ਅਸੀਂ ਦੂਰ ਹੋਣਾ ਸੀ ਕੀਤੀ ਤਾਂ ਉਹ ਸਾਰੀ ਜ਼ਿੰਦਗੀ ਯਾਦ ਰੱਖ ਸਕਦਾ ਮੈਨੂੰ ਆ ਦਿੱਤੀ ਆਈ ਮਾਰ ਮਾਰ ਕੇ ਜਾਉਣਾ ਦੇ ਖੰਨੇ ਸੁਝਾ ਦਿੱਤੇ ਆਹਾਹਾ ਕੁਟੀ ਕੇ ਗਏ ਨੇ ਮੇਰਾ ਪੁੱਤਰ ਕੁਟੀ ਕੇ ਗਏ ਨੇ ਮੈਂ ਉਹਦੀ ਸਵਾਣੀ ਨੂੰ ਥੱਲੇ ਰੱਖ ਕੇ ਚੰਗਾ ਕੁੱਟਿਆ ਯਾਦ ਰੱਖ ਸੀ ਸੱਤ ਪੀੜੀਆਂ ਨੂੰ ਨਸਲਾਂ ਨੂੰ ਹਟਕ ਕੇ ਮਰਸੀ ਵੀ ਸਨਮੀ ਦੇ ਬੱਕੀ ਨਾ ਪਵੇ ਉਹ ਜਿਹੜੀ ਤੈਨੂੰ ਆ ਦਿੱਤੀ ਆ ਨਾ ਭਈ ਅਸੀਂ ਕੁੱਟ ਕੇ ਆਏ ਇਤਰੀ ਇੱਕ ਤਾਂ ਸਾਰੀ ਹੈ ਮੇਰੀ ਸਵਾਣੀਆਂ ਨੂੰ ਅੱਧਾ ਘੰਟਾ ਗੋਡੇ ਹੱਟ ਦਿੱਤੀ ਰੱਖਿਆ ਉਹ ਨਹੀਂ ਇਹ ਨਹੀਂ ਜੂਰਾ ਤਾਈ ਪਰ ਮੈਂ ਹੇਠੋਂ ਨਿਕਲ ਜਾਵਾਂ ਤੇ ਉਹਨਾਂ ਸਾਈ ਨੂੰ ਮੈਂ ਵੀ ਚੰਗਾ ਮੰਨ ਜਾ ਓਏ ਉਹ ਲਟੂਣੀ ਜੀ ਦਾ ਐਡੀ ਛਰੀ ਦਾ ਇੱਤੀ ਆਈ ਸਾਈ ਨੂੰ ਆ ਕੇ ਮੈਨੂੰ ਹੀ ਧੱਕੇ ਜਿਹੜਾ ਐਸੋ ਮੇਰਾ ਪੁੱਤਰ ਇਹ ਤੂੰ ਹੈ ਜਿਹੜੇ ਧੱਕੇ ਠੁੱਡੇ ਖਾ ਕੇ ਤੇ ਸਾਡੇ ਘਰੇ ਆਇਆ ਖਲੋਤਾ ਹੈ ਇੱਥੇ ਤਾਂ ਜੁੱਤੀਆਂ ਸੱਟ ਕੇ ਗਏ ਨੇ ਤੇ ਉਹ ਜੁੱਤੀ ਚਾਹ ਕੇ ਮੈਂ ਦੇ ਬੂਹੇ ਦੇ ਉੱਤੇ ਲਿੱਤਰ ਬੰਸਾ ਤੇ ਇਹਨਾਂ ਨੂੰ ਆਂਦੇ ਜਾਂਦੇ ਨੂੰ ਸਾਰੀ ਜ਼ਿੰਦਗੀ ਹਯਾ ਦੀ ਵੈਂਦੀ ਰਾਸਾ ਹਾਂ ਬਦਮਾਸ਼ ਹੋ ਇਤਨੇ ਕਰ ਮੈਂ ਜੁੱਤੀਆਂ ਸਾਡੇ ਬੂਹੇ ਤੇ ਉਹ ਸੱਟ ਕੇ ਵਗ ਗਏ ਤੇ ਉੱਥੇ ਜਾ ਕੇ ਜਿਹੜਾ ਆਉਂਦਾ ਜਾਂਦਾ ਉਹਨੂੰ ਫੁੱਟਾ ਬੰਦਨ ਭਈ ਅਸੀਂ ਕੁੱਟ ਕੇ ਆਏ ਵਾਹ ਖਵਾਨਾ ਤੇ ਮੂੰਹ ਦੇ ਉੱਤੇ ਚਲੋ ਇਹਨਾਂ ਗੱਲਾਂ ਛੱਡੋ ਇਹਨਾਂ ਕਿੰਨੀ ਦੇਰ ਹੈ ਰੋਟੀ ਖਾਣਾ ਆ ਯਾਰ ਮੈਂ ਕਾਦਰ ਚਲੀ ਰਹੀ ਤਾਂ ਮੈਨੂੰ ਭੁੱਖ ਲੱਗ ਗਈ ਮੈਂ ਜਾ ਮੇਰਾ ਪੁੱਤਰ ਪੱਕਦੀ ਪਈ ਤਾਂ ਖਾ ਕੇ ਵਗ ਜਾਵੇਂ ਕਾਦਰ ਨਾਲ ਤੈਨੂੰ ਭੁੱਖ ਲੱਗ ਜਾਂਦੀ ਹੈ ਹੋਰ ਯਾਰ ਲੈ ਪੁੱਤਰਿਆ ਮੁਸਕਾਨ ਨੂੰ ਤੇਰੇ ਬੂਹੇ ਤੇ ਅੱਬਾ ਲੈ ਆਇਆ ਮੁਸਕਾਨ ਹੈ ਹੁਣ ਤੂੰ ਚੱਲ ਕੇ ਆ ਗਿਆ ਨਾ ਤੇ ਕੋਈ ਨਹੀਂ ਇਹਦੇ ਕੋਲੋਂ ਸੌਰੀ ਬੋਲ ਮਾਫੀ ਮੰਗ ਇਹ ਭਰਾ ਇਹ ਵਸੇ ਇਹ ਆਪਣਾ ਯਾਰ ਕਿਹੜੀ ਗੱਲ ਮੈਂ ਤੈਨੂੰ ਕਹਿਣਾ ਚੌਧਰੀ ਸਾਹਿਬ ਮੈਂ ਇਹਦੇ ਕੋਲ ਮਾਫੀ ਤੇ ਮੰਗ ਲਵਾਂ ਮੈਂ ਇਹਨਾਂ ਕੋਲ ਕਮੇਟੀ ਲੈਣ ਆਈਆਂ ਤੇ ਮੈਨੂੰ ਆਖਦੇ ਨੇ ਅਸੀਂ ਤੈਨੂੰ ਕਮੇਟੀ ਦੇ ਦਿੱਤੀ ਹੈ ਜਿਹੜੀ ਇਹਨਾਂ ਨੇ ਦਿੱਤੀ ਕੋਈ ਨਹੀਂ ਮੈਂ ਜਿੰਨਾ ਕੋਲ ਕਮੇਟੀ ਲੈਣੀ ਹੈ ਨਾ ਮੈਂ ਉਹਨਾਂ ਦੇ ਉੱਤੇ ਕਾਪੀ ਦੇ ਉੱਤੇ ਨਾਂ ਲਿਖ ਲੈਣੀ ਆ ਉਹ ਕਮਲਾ ਨਾ ਬਣ ਔਰ ਰੌਲੇ ਨਹੀਂ ਪਾਈਦੇ ਇਹ ਕਿੰਨੀ ਕਮੇਟੀ ਤੂੰ ਲੈਣਾ ਮਹੀਨੇ ਦੀ 2000 ਰੁਪਏ 2000 ਰੁਪਇਆ ਇਹ 2000 ਰੁਪਇਆ ਕਮੇਟੀ ਤੂੰ ਮੇਰੇ ਕੋਲੋਂ ਫੜ ਤੇ ਇਹਦੇ ਨਾਲ ਸੁਲਾ ਕਰ ਉਹ ਚੌਧਰੀ ਸਾਹਿਬ 2000 ਇਹਨੂੰ ਕਿਉਂ ਦਿੰਦਾ ਪਿਆ ਜਦੋਂ 2000 ਮੈਂ ਦੇ ਛੱਡਿਆ ਲਿਖੇ ਐ ਪੁੱਤਰਾ ਕਮਲਾ ਹੋ ਗਿਆ ਤੂੰ ਉਹ ਮੈਨੂੰ ਤੁਸੀਂ ਦੋਵੇਂ ਘਰ ਇੱਕੋ ਜਾਇਓ ਕਮਲਿਆ ਤੇਰੀ ਜਗ੍ਹਾ ਕਿ ਅਗਰ ਮੈਂ 2000 ਭਰ ਦੇਵਾਂਗਾ ਤਾਂ ਕਿਹੜੀ ਗੱਲ ਹੈ ਉਹ ਤੁਹਾਡੀ ਸੁਲਾ ਤਾਂ ਹੋਏਗੀ ਨਾ ਆਹਾਂ ਕਮੇਟੀ ਵੀ ਉਹ ਮੰਨਾ ਤੈਨੂੰ ਆਖ ਮਾਫੀ ਵੀ ਮੰਗੇ ਜੇ ਮਾਫੀ ਨਹੀਂ ਮੰਗਦਾ ਤਾਂ ਤੇਰੇ ਜਾਵਣ ਦਾ ਕੀ ਫਾਇਦਾ ਆ ਬੁੱਧਿਆ ਇੱਡਾ ਤੂੰ ਤੇਜ਼ ਨਾ ਬਾਣ ਜਿੱਡਾ ਤੂੰ ਬੜਿਆ ਖਲੋਤਾ ਮੈਂ ਕਮੇਟੀ ਲਈ ਹੋਵੇ ਇਹਨੇ ਤਾਂ ਮੈਂ ਆਖਾਂ ਹੀ ਮੈਂ ਲਈ ਏ ਉਹ ਮੁਸਕਾਨ ਉਹ ਮੇਰਾ ਪੁੱਤਰ ਉਹ ਚੱਲ ਕੋਈ ਨਹੀਂ ਜਾਂਦੀ ਕਰ ਜਦੋਂ ਕਹੀ ਜੋ ਜਾਂਦਾ ਵੀ ਮੈਂ ਤੈਨੂੰ ਦੇਤੀ ਹੈ ਤੇ ਤੂੰ ਜਾਂਦੀ ਕਰ ਤੂੰ ਮਾਫੀ ਮੰਗ ਲੈ ਚਲੋ ਠੀਕ ਹੈ ਬੁੱਧਿਆ ਮੈਨੂੰ ਮਾਫ ਕਰ ਦੇ ਠੀਕ ਹੈ ਮੈਂ ਤੈਨੂੰ ਮਾਫ ਕਰ ਦੇਣਾ ਲੇਕਿਨ ਚੌਧਰੀ ਸਾਹਿਬ ਤੁਸੀਂ ਆਪ ਦੀ ਜੇਬ ਵਿੱਚੋਂ ਇਹਨੂੰ ਪੈਸੇ ਨਹੀਂ ਦੇਵਣੇ ਉਹ ਨਹੀਂ ਦੇਂਦਾ ਬੂਤਨਾ ਮੈਂ ਪੈਸੇ ਨਹੀਂ ਦੇਂਦਾ ਮੁਸਕਾਨ ਉਹ ਚੱਲ ਉੱਠ ਕੇ ਤੇ ਮਾਫੀ ਮੰਗ ਜੱਫੀਪਾ ਠੀਕ ਹੈ ਬੂਤਨੇ ਮੈਂ ਪੈਸੇ ਨਹੀਂ ਲੈਂਦੀ ਜੱਫੀਪਾ ਨਾ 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 ਜੱਫੀਪਾ ਮੈਂ ਦੀ ਲੋੜ ਕੋਈ ਨਹੀਂ ਜਦੋਂ ਤੋਂ ਮੂੰਹ ਨਾਲ ਦੀ ਮਾਫੀ ਮੰਗ ਲਈਏ ਠੀਕ ਹੈ ਚਲੋ ਠੀਕ ਹੈ ਆਪਣੀ ਰਸਾਈ ਹੋ ਗਈ ਐਵੇਂ ਸਮਝ ਅੱਜ ਤੋਂ ਬਾਅਦ ਆਪਾਂ ਬੇਲ ਨਹੀਂ ਬਾਣ ਕੇ ਰਸਾਂ ਇਸ ਬੰਦੇ ਨੂੰ ਮੈਂ 20 ਵਾਰੀ ਮਨਾ ਕੀਤਾ ਕਿ ਇਹ ਬਸ਼ੀਰੀ ਨੂੰ ਮੇਰਾ ਮੋਟਰਸਾਈਕਲ ਨਾ ਦੇ ਇਹ ਮੇਰੇ ਆਖੇ ਨਹੀਂ ਲੱਗੇ ਨੇ ਮੋਟਰਸਾਈਕਲ ਦਿੱਤਾ ਤੇ ਉਹਨੇ ਤੋੜ ਭੰਨ ਕੇ ਮੇਰੇ ਘਰ ਛੱਡ ਗਿਆ ਆਣ ਕੇ ਮੈਨੂੰ ਇਸ ਵਜ੍ਹਾ ਤੋਂ ਇਹਦੇ ਤੇ ਗੁੱਸਾ ਹੈਗਾ ਆ ਬੂਤਨਾ ਆ ਤੇਰਾ ਵੱਡਾ ਭਰਾ ਹੈ
ਹੁਣ ਜੇ ਅਸੀਂ ਉਹਨੂੰ ਇੱਥੇ ਲੈ ਆਇਆ ਨਾ ਤੇ ਤੂੰ ਵੀ ਹੁਣ ਜ਼ਰਾ ਕੋ ਆਪਣੇ ਆਪ ਨੂੰ ਦਿਮਾਗ ਨੂੰ ਹੌਲਾ ਕਰ ਤੇ ਜਿਵੇਂ ਉਹ ਕਹਿੰਦਾ ਉਵੇਂ ਕਰਿਆ ਕਰ ਠੀਕ ਹੈ ਚੌਧਰੀ ਸਾਹਿਬ ਜਿਹੜੀ ਮੇਰੇ ਕੋਲ ਗਲਤੀ ਹੋਈ ਨਾ ਉਹਦੀ ਦੇ ਛੱਡੇ ਮਾਫੀ ਅਗਰ ਤੂੰ ਬਾਅਦ ਇਹਨਾਂ ਸਕੂਟਰ ਮੈਂ ਕਿਸੇ ਨੂੰ ਨਹੀਂ ਦਿੰਦਾ ਹਾਂ ਤੇ ਹੁਣ ਤੁਸੀਂ ਆਪਸ 'ਚ ਲੜਨਾ ਨਹੀਂ ਦੇਖਣਾ ਨਹੀਂ ਲੜਦੇ ਚੌਧਰੀ ਸਾਹਿਬ ਲੇਕਿਨ ਇੱਕ ਗੱਲ ਹੋਰ ਹੈ ਜਿਵੇਂ ਮੇਰਾ ਮੋਟਰਸਾਈਕਲ ਇਹਨੇ ਫਨਾ ਕਰਵਾਇਆ ਨਾ ਮੈਨੂੰ ਸਹੀ ਕਰਵਾ ਕੇ ਦੇਵੇ ਤੇ ਮਾਫੀ ਉਹਨੂੰ ਮੈਂ ਦੇ ਛੱਡੀ ਹੈ ਕਮਲਾ ਨਾ ਹੋਵੇ ਤੇ ਓਏ ਤੇਰਾ ਛੋਟਾ ਭਰਾ ਹੈ ਮੋਟਰਸਾਈਕਲ ਤੇਰਾ ਜਿੰਨਾ ਨੁਕਸਾਨ ਹੋਇਆ ਨਾ ਉਹ ਤੈਨੂੰ ਮੈਂ ਠੀਕ ਕਰਵਾ ਕੇ ਦੇਵਾਂਗਾ ਤੂੰ ਪਰੇਸ਼ਾਨੀ ਨਾ ਕਰ ਕਿਉਂ ਮੇਰੀ ਭੈਣ ਹੈ ਹਾਂ ਭਾਉ ਇੱਕ ਜੁੱਤੀ ਦਾ ਪੈਰ ਹੋਰ ਪਾਈ ਵਨੀ ਇੱਕ ਜੁੱਤੀ ਦਾ ਪੈਰ ਹੋਰ ਪਾਈ ਵਨੀ ਓਏ ਐਡੇ ਤੁਹਾਡੇ ਹਾਲਾਤ ਮਾੜੇ ਨੇ ਕਿ ਤੁਸੀਂ ਇੱਕ ਰੱਗ ਦੀ ਜੁੱਤੀ ਵੀ ਨਹੀਂ ਲੈ ਸਕਦੇ ਮੇਰਾ ਬਰਾ ਹਾਲਾਤ ਸਾਡੇ ਠੀਕ ਹਨ ਪਰ ਸਾਡਾ ਮੱਥਾ ਜੋ ਲੱਗ ਗਿਆ ਉਹਨਾਂ ਕੰਜਰਾ ਨਾਲ ਕੰਜਰਾ ਨਾਲ ਕਿਹੜਾ ਕੰਜਰ ਆ ਜਿਹੜੇ ਸਾਡੇ ਗਵਾਂਢੀਆਂ ਨੇ ਸ਼ੌਕੀ ਹੋਰੀ ਹਰਾਮ ਦੇ ਮੈਂ ਆ ਤੇ ਘਰੋਂ ਬਾਲਟੀ ਪਾਣੀ ਦੀ ਟੋਏ ਚ ਭਰੀ ਹੈ ਤੇ ਆਦ ਮੂੰਹ ਵੇ ਗੁਜਾ ਕੇ ਸੱਟੀ ਹੈ ਤੇ ਜਿਹੜੀ ਉਹਦੀ ਸਵਾਣੀ ਗਣੀ ਚੰਗੜ ਬਣਦੀ ਹੈ ਉਸ ਉਹ ਰਾਂਦ ਗੱਤੀ ਉਹ ਗੱਤੀ ਕਿ ਮੈਂ ਤੁਹਾਨੂੰ ਦੱਸ ਹੀ ਨਹੀਂ ਸਕਦੀ ਇਹ ਤਾਂ ਰੱਖੋ ਚੌਧਰੀ ਸਾਹਿਬ ਇਸ ਭਾਈਏ ਮੈਨੂੰ ਚੇਤਾ ਦਿਵਾ ਛੱਡਿਆ ਹੁਣ ਇਵੇਂ ਉੱਦਾਂ ਵੀ ਟੁਰਿਆ ਜਾ ਇੱਕ ਮਿੰਟ ਤੁਸੀਂ ਸਾਨੂੰ ਸਮਝ ਆ ਗਈ ਹੈ ਚਲੋ ਵੀ ਮੁੰਡਿਓ ਉਹਨਾਂ ਨੂੰ ਵੀ ਲੈ ਕੇ ਇਹਨਾਂ ਦੇ ਘਰ ਆਉਣੇ ਆ ਆਜੋ ਨਾ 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 ਉਹਨਾਂ ਨੂੰ ਸਾਡੇ ਬੂਵੇ ਤੇ ਲੈ ਕੇ ਨਾ ਆਵੇਂ ਰਾਂਦ ਵੱਧ ਜਾਣੀ ਹੈ ਮੇਰੀ ਸਿਰਫ ਜੁੱਤੀ ਦਾ ਪੈਰ ਲਿਆ ਕੇ ਦੇ ਨਾ ਹਜ਼ੂਰ ਇਹ ਤੁਹਾਡੀ ਜੁੱਤੀ ਮਿਹਰਬਾਨੀ ਚਾਚਾ ਜੀ ਕੋਈ ਹੋਰ ਹੁਕਮ ਹੈ ਤੇ ਦੱਸੋ ਬੂਤਨਾ ਸਾਹਿਬ ਨਹੀਂ ਉਹ ਕਮੀਆਂ ਜਿਹੜੇ ਸਾਡੇ ਕੰਮ ਆ ਨਾ ਤੋਂ ਸਾਰੇ ਕਾਰ ਛੱਡੇ ਓਏ ਮੇਰੇ ਪਿਓ ਤੂੰ ਕਮੀਆਂ ਦਾ ਪਿਆ ਤੇਰੀ ਇਹ ਜੁਰਤ ਓ ਜ਼ਿਆਦਾ ਹਿੱਚਰ ਨਾ ਕਮੀ ਕਹੀ ਨੂੰ ਆਦੇ ਓ ਕਮੀ ਉਹਨੂੰ ਆਦੇ ਜਿਹੜਾ ਕੋਈ ਕਿਸੇ ਦਾ ਕੰਮ ਕਰੇ ਹੱਥ ਤੇਰੇ ਪਿਓ ਸਾਡੇ ਕਿਤਨੇ ਕੰਮ ਕਾਰ ਛੱਡੇ ਨੇ ਮੇਰੀ ਸਵਾਣੀ ਦਾ ਜੁੱਤੀ ਦਾ ਪੌਲਾ ਲਾਇ ਆਂਦਾ ਸੂ ਆ ਮੇਰਾ ਵਿਰਾਮ ਇਹਨਾਂ ਰੁੱਸੇ ਵਦੇ ਇਹ ਮਨਾ ਦਿੱਤਾ ਸੂ ਆ ਮੁਸਕਾਨ ਨੂੰ ਮਨਾ ਛੱਡਿਆ ਸੂ ਲੈ ਵੇ ਕਮੀਆਂ ਤੇਰੇ ਵੋਟ ਪੱਕੇ ਨਾ ਸਿਨਾ ਹੀ ਭਜਦੇ ਹੈ ਹਾਂ तंजो मजा से भरपूर वीडियोस देखने के लिए रचनावी टीवी 2 को सब्सक्राइब जरूर कर दें।